चलिए। इनकलाब जिंदाबाद। किसानी अंदोलन जो कि शुरू तो किसानों के वलों किया गया सी पर दिल्ली पहुँचते पहुँचते किसानी अंदोलन नहीं बल्कि जन अंदोलन बन चुका है। इस जन अंदोलन विच जिथे कि बुजुर्ग माँ बाप और नौजवान मुंडे साथ दे रहे हैं उत्थे इस किसानी अंदोलन दे विच नौजवान पंजाब दियां शेर धियां भी अपना वडबुला योगदान पा रही हैं। अपने इस योगदान के चलते ही पंजाब दियां धियां वलों 18 जनवरी सोमवार को किसानी अंदोलन से किसानी महिला दिवस मनाया जा रहा है। ब्यूरो रिपोर्ट हलचल टुडे टीवी। सत श्री अकाल सारयां नूं, असीं 18 जनवरी नूं दिल्ली बॉर्डर ते महिला किसान दिवस मना रहे हैं ते साडी सारियां औरतां नूं अपील है कि वह इस संघर्ष विच वध चढ़ के हिस्सा लैण। असीं 17 जनवरी नूं ट्राई सिटी तो बस लैके जा रहे हैं ते साडी उम्मीद है कि तुसीं सारे इस पार्टीसपेट करोगे। होर जानकारी लई सानूं कॉन्टैक्ट करो। सुप्रीम कोर्ट ने बड़ा मंदभागी एक स्टेटमेंट दिती आ जिन्हें सॉर्ट ऑफ जिहड़ी हैगी निराशा पैदा करती है औरतों के विच कि औरतों नूं हले तक भी बराबरी का हक नहीं मिलिया। ਉਹ ਸੁਪਰੀਮ ਕੋਰਟ ਜਿਹਦਾ ਫਰਜ਼ ਬਣਦਾ ਆ ਕਿ ਉਹ ਜਿਹੜਾ ਸੁਪਰੀਮ ਲਾਅ ਆ ਸਾਡਾ ਕਨਸਟੀਟਿਊਸ਼ਨ ਆਫ ਇੰਡੀਆ ਉਹਦੀ ਸੁਪਰੀਮੇਸੀ ਬਣਾ ਕੇ ਰੱਖੇ ਜੋ ਸਾਡਾ ਬੇਸਿਕ ਸਟਰਕਚਰ ਆ ਉਹਨੂੰ ਪ੍ਰੋਟੈਕਟ ਕਰੇ। ਪਰ ਸੁਪਰੀਮ ਕੋਰਟ ਨੇ ਸਾਡਾ ਆਰਟੀਕਲ 14 ਜਿਹੜਾ ਹੈਗਾ ਕਨਸਟੀਟਿਊਸ਼ਨ ਦਾ ਜਿਹੜਾ ਸਾਨੂੰ ਇਕੁਐਲਿਟੀ ਬਿਫੋਰ ਲਾਅ ਦਿੰਦਾ ਜਿਹੜਾ ਕਹਿੰਦਾ ਹੈ ਕਿ ਔਰਤਾਂ ਮਰਦਾਂ ਦੇ ਬਰਾਬਰ ਨੇ ਸਾਰਿਆਂ ਨੂੰ ਬਿਨਾਂ ਡਿਸਕ੍ਰਿਮੀਨੇਸ਼ਨ ਕ੍ਰੀਏਟ ਟ੍ਰੀਟ ਕੀਤਾ ਜਾਊਗਾ ਤੇ ਸੁਪਰੀਮ ਕੋਰਟ ਜਦੋਂ ਬੋਲਦਾ ਕਿ ਔਰਤਾਂ ਨੂੰ ਧਰਨਿਆਂ ਤੋਂ ਮੁਜ਼ਾਹਰਿਆਂ ਤੋਂ ਦੂਰ ਰੱਖਿਆ ਜਾਵੇ ਇੱਕ ਸਵਾਲੀਆ ਨਿਸ਼ਾਨ ਲਾ ਦਿੱਤਾ ਆ ਇੱਕ ਉਹਨੇ ਉਸ ਡੋਮੀਨੇਟਿੰਗ ਜਿਹੜੀ ਸੋਚ ਆ ਪਿਤਾ ਪੁਰਖੀ ਉਹਨੂੰ ਸਾਡੇ ਉੱਤੇ ਥੋਪਣ ਦੀ ਕੋਸ਼ਿਸ਼ ਕੀਤੀ ਆ ਪਰ ਸਾਨੂੰ ਸਾਡਾ ਕਨਸਟੀਟਿਊਸ਼ਨ ਫੰਡਾਮੈਂਟਲ ਰਾਈਟ ਦਿੰਦਾ ਜਿਵੇਂ ਸਾਨੂੰ ਫੰਡਾਮੈਂਟਲ ਰਾਈਟ ਟੂ ਸਪੀਚ ਉਵੇਂ ਸਾਡਾ ਰਾਈਟ ਟੂ ਪ੍ਰੋਟੈਸਟ ਵੀ ਹੈਗਾ ਸੋ ਇਹ ਸਾਡਾ ਹੱਕ ਆ ਤੇ ਸਾਡੇ ਹੱਕ ਨੂੰ ਨਾ ਤਾਂ ਸਾਤੋਂ ਕੋਈ ਸੁਪਰੀਮ ਕੋਰਟ ਖੋ ਸਕਦੀ ਆ ਨਾ ਹੀ ਕੋਈ ਬੀਜੇਪੀ ਤੇ ਮੋਦੀ ਦੀ ਸਰਕਾਰ ਖੋ ਸਕਦੀ ਆ। ਜਿਹੜੀ ਬੀਜੇਪੀ ਦੀ ਸੋਚ ਆ ਉਹ ਸਿਰਫ ਇਹ ਸੋਚਦੇ ਨੇ ਵੀ ਜਿਹੜੀਆਂ ਔਰਤਾਂ ਨੇ ਉਹ ਘਰਾਂ ਦੀਆਂ ਕੰਧਾਂ ਅੰਦਰ ਰਹਿ ਕੇ ਰਸੋਈ ਦੇ ਵਿੱਚ ਕੰਮ ਹੀ ਸੰਭਾਲ ਸਕਦੀਆਂ ਨੇ। ਪਰ ਅਸੀਂ 18 ਤਰੀਕ ਨੂੰ ਕਿਸਾਨ ਮਹਿਲਾ ਦਿਵਸ ਤੇ ਇਹ ਉਹਨਾਂ ਦਾ ਵਹਿਮ ਆ ਜਿਹੜਾ ਉਹ ਦੂਰ ਕਰਨ ਆ ਰਹੇ ਹਾਂ। ਅਸੀਂ ਚੈਲੰਜ ਕਰ ਰਹੇ ਹਾਂ, ਅਸੀਂ ਯੋਗਦਾਨ ਪਾਵਾਂਗੇ, ਵੱਧ ਤੋਂ ਵੱਧ ਸਾਡੀ ਸ਼ਮੂਲੀਅਤ ਘਟੂਗੀ ਨਹੀਂ, ਔਰਤਾਂ ਦੀ ਆ ਜਿਹੜੀ ਉਹ ਵਧੂਗੀ। ਉਹ ਸਿਰਫ ਅਸੀਂ ਸੋਚ ਆ ਜਿਹੜੀ ਉਹਨਾਂ ਦੀ ਬਦਲ ਕੇ ਵਿਖਾਵਾਂਗੇ ਆਪਣਾ ਯੋਗਦਾਨ ਪਾ ਕੇ। ਔਰਤਾਂ ਜੇ ਇਨਕਲਾਬੀ ਪੈਦਾ ਕਰ ਸਕਦੀਆਂ ਨੇ ਤਾਂ ਇਨਕਲਾਬ ਬਣ ਕੇ ਮੁਜ਼ਾਹਰਿਆਂ ਦੇ ਵਿੱਚ ਧਰਨਿਆਂ ਦੇ ਵਿੱਚ ਆ ਕੇ ਉਹਨਾਂ ਨੂੰ ਜਿੱਤ ਵੀ ਸਕਦੀ। ਜੇ ਤੁਹਾਡਾ ਲੇਬਲ ਲਾਉਣ ਵਾਲਾ ਕੰਮ ਬੰਦ ਹੋ ਗਿਆ ਹੋਵੇ ਤੇ ਗੋਦੀ ਮੀਡੀਆ ਦਾ ਪੁੱਠਾ ਪ੍ਰਚਾਰ ਕਰਨਾ ਬੰਦ ਹੋ ਗਿਆ ਹੋਵੇ ਤਾਂ ਹੁਣ ਅਸੀਂ ਸਾਫ਼ ਦੱਸਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਇੱਕ ਬੱਸ ਰੋਕੋਗੇ, ਇੱਕ ਇਨਸਾਨ ਰੋਕੋਗੇ, ਪਿੱਛੇ ਹਜ਼ਾਰ ਦੀ ਲੜੀ ਵਿੱਚ ਆਵਾਂਗੇ। ਤੁਹਾਡੇ ਝੂਠੇ ਪਰਚਿਆਂ ਤੋਂ, ਤੁਹਾਡੀਆਂ ਝੂਠੀਆਂ ਧਮਕੀਆਂ ਤੋਂ ਹੁਣ ਅਸੀਂ ਡਰਨ ਵਾਲੇ ਨਹੀਂ ਹਾਂ। ਔਰਤਾਂ ਵੀ ਇਸ ਸੰਘਰਸ਼ ਦੇ ਅੰਦਰ, ਇਸ ਮੂਵਮੈਂਟ ਦੇ ਅੰਦਰ ਉਹਨਾਂ ਹੀ ਵਚੜ ਕੇ ਹਿੱਸਾ ਪਾਉਣ ਨੂੰ ਆਪਣਾ ਆ ਰਹੀਆਂ ਨੇ 17 ਜਨਵਰੀ ਨੂੰ। ਔਰਤਾਂ ਜਿਹੜੀ ਸ਼ਮੂਰੀਅਤ ਆਪਣੇ ਇਤਿਹਾਸਿਕ ਜੰਗਾਂ ਦੇ ਅੰਦਰ ਵੀ ਦਿੰਦੀਆਂ ਆਈਆਂ ਨੇ ਉਹ ਇਸ ਜੰਗ ਵਿੱਚ ਵੀ ਤੁਹਾਨੂੰ ਸਾਬਿਤ ਕਰਕੇ ਦਿਖਾਣਗੇ। ਤੁਸੀਂ ਕਹਿੰਦੇ ਹੋ ਕਿ ਪੋਲੀਟੀਕਲ ਪਾਰਟੀਆਂ ਨੇ ਔਰਤਾਂ ਨੂੰ ਵਰਗਲਾ ਲਿਆ, ਤੁਸੀਂ ਕਹਿੰਦੇ ਹੋ ਕਿ ਵਰਗਲਾਈਆਂ ਹੋਈਆਂ ਔਰਤਾਂ ਉੱਥੇ ਧਰਨਿਆਂ ਤੇ ਆ ਰਹੀਆਂ ਨੇ, ਸਾਨੂੰ ਕੋਈ ਨਹੀਂ ਵਰਗਲਾ ਸਕਦਾ। ਤੁਹਾਡਾ ਜਿਹੜਾ ਤੁਸੀਂ ਪੋਲੀਟੀਕਲ ਨੈਰੇਟਿਵ 6 ਸਾਲਾਂ ਤੋਂ ਰਚਿਆ ਆ ਉਹ ਇਨਫ ਆ ਸਾਨੂੰ ਜਗਾਉਣ ਦੇ ਲਈ, ਸਾਨੂੰ ਉਠਾਉਣ ਦੇ ਲਈ ਤੇ ਸਾਨੂੰ ਅਵੇਅਰ ਕਰਨ ਦੇ ਲਈ, ਤੇ ਅਸੀਂ ਆਪਣੀ ਅਵੇਅਰਨੈਸ ਦੇ ਥਰੂ ਆ ਰਹੇ ਹਾਂ, ਸਾਨੂੰ ਕੋਈ ਵਰਗਲਾ ਕੇ ਨਹੀਂ ਲੈ ਕੇ ਆ।